करांगी सिद्धार्थ जी नूं, ओ आस्टेज ते आके पंजाब फोक इंस्ट्रूमेंट्स नूं तुहाडे नाल रूबरू करन। सिद्धार्थ जी, धन्नवाद सिबिया साहब दा कि उन्होंने एक इस तरह की पोजिशन, इस तरह की एक सिचुएशन तैयार की है संगरूर विच कि असी इत्थे अज कट्ठे होए हैं, तो ये रब करे कि होर वधिया तरीके नाल चले, तो सदा होर हंबले नाल ते होर उत्साह नाल असी राइटर ते आर्टिस्ट सारे इस एरिए आईए। असल विच मैं गल कर रहा सीगा सिबिया साहब नाल कि ये पटियाले तो लैके संगरूर बठिंडा ये सारा जिहड़ा एरिया है ये बहुत ही रिच है साडियां लोक कलावां दे नाल। शायद किसी वजह नाल इत्थे ये सारियां चीज़ां बच गईयां, साडियां फुलकारियां ते होर भी लोक कलावां जिन्नियां भी सी ये सारियां दे सारियां इस एरिया दे विच सुरक्षित पईयां ने, ते असी कुछ पिछले सालां तो इस चीज़ दे उत्ते खोज कर रहे सीगे, ते मैनूं खुशी होई जदों देख के कि भई हाले साडे जिहड़े फोक इंस्ट्रूमेंट वजाउण वाले बंदे भी इत्थे उस तरह उस तरीके नाल बजा रहे ने, ते उस तरीके नाल ही लोक कला दे नाल लोक गीतां दे नाल काम कर रहे ने। ते जिवें कहिंदे ने कि सच्ची गल है कि जिस एरिए दा लोक गीत मुक जावे उत्थे जीवन बहुत होर तरह थोड़ा जिसनों असीं कहीए कि बहुत ही डाउनफॉल दी तरफ जांदा। सो अज भी इस एरिए दा लोक गीत बचिया होया है, तो जिस भी जगह का लोक गीत बचिया होवे उत्थे समझो कि पूरी पॉसिबिलिटी होंदी है कि दोबारा तो एक नवे सिरों एक जीवन शुरू किया जा सकता है। सो मैं ज़्यादा समा नहीं लैंदा, मैं चाहुंदा कि हुण एक एक फोक जिहड़ा इंस्ट्रूमेंट है वह तुहाडे सामने असी इंट्रोड्यूस करिए माइक सैट के, ते तुसी इस तरह करो उत्थे एक ढोल वास्ते कि इत्थे कर लो बेशक सामने In fact, I wish to share with you one thing that I am from Delhi. I am a painter basically, but I take interest in music as well. So, pichle dinan chasi ek folksy gods de naam de utte ek foundation banai hai Delhi de vich, jide vich painters, sculptors ते म्यूजिशियंस ये सारिआं नूं असीं इंट्रोड्यूस कर रहे हैं, ते कुछ एक सरदे पुछदे लोकां नूं असीं उहदे विच इनवॉल्व किया, ते उहनां दी मदद दे नाल ते धन्नवाद दे नाल ये कुछ बच्चे जिहड़े है वह नवें सिरे तों कुछ एक काम कर रहे ने। साडे पिछले कुछ सालां तों बड़ा इलैक्ट्रॉनिक म्यूजिक ने पंजाब च बहुत तहलका किया, ते इनफैक्ट म्यूजिक ने पंजाब दे म्यूजिक ने खास तौर पर सारे हिंदुस्तान दे विच काफ़ी बड़ा काम किया है, पर असी चाहते सी कि हुण थोड़ा जा साडी जिहड़ी फोक ट्रेडिशन दे जिहड़े इंस्ट्रूमेंट्स ने उहनां दे नाल भी कुछ काम किया जाए, ते नवे तरीके नाल कुछ एक कॉन्टेंपरेरी कंपोजिशंस भी कीतियां जाण, उहदे च असी डायरैक्टर्स वगैरह भी जिहड़े म्यूजिक डायरैक्टर वगैरह भी कुछ एक इनवॉल्व करांगे आने वाले समय च। तो ये इस वक्त मैं पेश कर रहा तुहानू कुछ एक बच्चे जिहड़े आज पटियाले तो ने जीती गुरजीत सिंह जीती, ये एक इहो जी आवाज़ है, एक इन्नी सुंदर आवाज़ है सानू प्राप्त हुई है पिछले दिनों कि तुम सुनोगे तो तुहानू समझ आएगी कि भी ये एक साडे पंजाब दे विच एक नवी रूह आई है जिहड़ी उधर वाले पंजाब च तो हैगी साडे कोल बची हुई सीगी, पर इत्थे भी साडे कोल एक इह जी आवाज़ है, तो इहदे वास्ते एक बकअप जिहड़ी है ताड़ियां दे नाल। सो गुरजीत जीती इहने हुण सारा इह ऑर्केस्ट्रा तैयार किया हैगा फोक साउंडस दा फोक इंस्ट्रूमेंट्स दे नाल। मैं हुण पहलां एक एक इंस्ट्रूमेंट है उहदी जिहड़ी थोड़ी जी तुहानूं इंट्रोडक्शन करवा दिंदा। सब तों पहलां मैं ढोल की गल करदा, ये ढोल जिहड़ा है तो जदों भी बजे तो कहिंदे भी जिहड़ा
ਜਦੋਂ ਢੋਲ ਵੱਜੇ ਤੇ ਸਮਝੋ ਵੀ ਪੰਜਾਬੀ ਦੇ ਪੈਰ ਆਪੇ ਹਿੱਲਣ ਲੱਗ ਪੈਂਦੇ ਆ। ਸੋ ਢੋਲ ਇੱਕ ਇਸ ਤਰ੍ਹਾਂ ਦੀ ਇੱਕ ਸੁੰਦਰ ਬੀਟ ਹੈ ਜਿਹੜੀ ਕਿ ਬਹੁਤ ਹੀ ਇੰਪੋਰਟੈਂਟ ਹੈ ਪੰਜਾਬ 'ਚ। ਤੇ ਇਹ ਤੁਹਾਨੂੰ ਪਰਮਜੀਤ ਕੱਟੂ ਇਹ ਥੋੜ੍ਹਾ ਜਿਹਾ ਢੋਲ ਬਾਰੇ ਦੱਸੇਗਾ, ਇਹਨਾਂ ਨੇ ਕੁਛ ਰਿਸਰਚ ਵਰਕ ਕੀਤੀ ਹੈ ਇਹ ਸਾਰੇ ਇੰਸਟਰੂਮੈਂਟਸ ਦੇ ਉੱਤੇ, ਇਹ ਹੁਣ ਤੁਹਾਨੂੰ ਦੱਸੇਗਾ। ਇਸ ਫੈਸਟੀਵਲ 'ਚ ਆਏ ਸਾਰੇ ਮਹਿਮਾਨਾਂ ਦਾ ਸਵਾਗਤ ਵੀ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀ ਆ। ਅਸਲ ਵਿੱਚ ਜਦੋਂ ਸਿਧਾਰਥ ਸਰ ਨਾਲ ਇੰਸਟਰੂਮੈਂਟ ਬਾਰੇ ਗੱਲ ਹੋ ਰਹੀ ਸੀ ਤਾਂ ਹਰ ਚੀਜ਼ ਦਾ ਨਾਤਾ ਬ੍ਰਹਿਮੰਡ ਨਾਲ ਜਾ ਜੁੜਦਾ ਕਿ ਸਾਡੀਆਂ ਜੋ ਵੀ ਇਨਵੈਂਸ਼ਨਸ ਨੇ, ਜੋ ਵੀ ਖੋਜਾਂ ਨੇ, ਉਹ ਮਨੁੱਖ ਦੇ ਬ੍ਰਹਿਮੰਡ ਨਾਲ ਜੋ ਨਾਤਾ ਉਹ 'ਚੋਂ ਨਿਕਲੀਆਂ। ਅਸੀਂ ਕੁਦਰਤ ਤੋਂ ਪ੍ਰਭਾਵਿਤ ਹੋਏ, ਕੁਦਰਤ ਤੋਂ ਖੁਸ਼ ਹੋਏ ਜਾਂ ਕੁਦਰਤ ਤੋਂ ਡਰੇ, ਇਹਦੇ ਵਿੱਚੋਂ ਹੀ ਸਾਡੀ ਹਰ ਇੱਕ ਚੀਜ਼ ਪੈਦਾ ਹੋਈ ਜਿਹਨੂੰ ਬਾਅਦ 'ਚ ਅਸੀਂ ਕਲਚਰ ਦਾ ਨਾਂ ਦਿੱਤਾ। ਉਸ ਦੇ ਨਾਲ ਨਾਲ ਮਨੁੱਖ ਦੀ ਆਪਣੀ ਜਿਹੜੀ ਜੀਵਨ ਜਾਂਚ ਹੁੰਦੀ ਆ, ਜੋ ਉਹਦਾ ਰੂਟੀਨ ਵਰਕ ਹੁੰਦਾ, ਉਹਦੇ ਵਿੱਚ ਉਹਦੀਆਂ ਕਲਾਵਾਂ ਜਨਮ ਲੈਂਦੀਆਂ ਨੇ। ਸਾਡਾ ਭੰਗੜਾ ਜੇ ਇੰਨੇ ਜੋਸ਼ ਨਾਲ ਪੈਂਦਾ ਤਾਂ ਇਸ ਖਿੱਤੇ ਦੀ ਭੂਗੋਲਿਕਤਾ, ਇਸ ਖਿੱਤੇ ਦਾ ਇਤਿਹਾਸ ਉਹਦੇ ਵਿੱਚ ਸ਼ਾਮਿਲ ਆ। ਜੇ ਅਸੀਂ ਹਿਮਾਚਲ ਦਾ ਨਾਚ ਦੇਖੀਏ, ਇਸੇ ਤਰ੍ਹਾਂ ਵੱਖ ਵੱਖ ਖਿੱਤਿਆਂ ਦੇ ਨਾਚ ਅਤੇ ਉਹਨਾਂ ਦੇ ਸਾਜ਼ ਇਸ ਚੀਜ਼ ਤੋਂ ਪ੍ਰਭਾਵਿਤ ਹੁੰਦੇ ਨੇ। ਸਿਧਾਰਥ ਜੀ ਦੱਸ ਰਹੇ ਸੀਗੇ ਕਿ ਜੇ ਅਸੀਂ ਮਨੁੱਖ ਦੀ ਉਤਪਤੀ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਕਿ ਮਨੁੱਖ ਇਥੋਪੀਆ ਦੀ ਧਰਤੀ ਤੋਂ ਫੈਲਿਆ, ਭਾਵੇਂ ਇਹ ਬਿਲਕੁਲ ਸਹੀ ਹੋ ਸਕਦਾ ਜਾਂ ਇਹ ਬਾਤ ਦੀ ਗੱਲ ਆ। ਤਾਂ ਇਸੇ ਤਰ੍ਹਾਂ ਇਹ ਸਾਰੇ ਜਿਹੜੇ ਸਾਜ਼ ਨੇ ਇਹ ਦੁਨੀਆ ਦੇ ਵੱਖ ਵੱਖ ਖਿੱਤਿਆਂ 'ਚ ਵੱਖ ਵੱਖ ਢੰਗਾਂ ਨਾਲ ਇਹਨਾਂ ਦੀ ਇਨਵੈਂਸ਼ਨ ਹੋਈ, ਇਹਨਾਂ ਦੀ ਪੈਦਾਇਸ਼ ਹੋਈ। ਔਰ ਢੋਲ ਬਾਰੇ ਜਦੋਂ ਗੱਲ ਆ ਰਹੀ ਸੀ ਤਾਂ ਇਹ ਸੀਗਾ ਕਿ ਜਿਹੜੇ ਸਾਡੇ ਕਬੀਲੇ ਸੀ, ਟ੍ਰਾਈਬ ਸੀਗੇ, ਉਹ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਚੀਜ਼ਾਂ ਜਦੋਂ ਉਹਨਾਂ ਦੇ ਹੱਥ 'ਚ ਆਉਂਦੀਆਂ ਸੀ ਤਾਂ ਉਹਨਾਂ ਨੂੰ ਵਜਾਉਂਦੇ ਸੀਗੇ। ਅਤੇ ਖਾਸ ਕਰਕੇ ਜਦੋਂ ਉਹਨਾਂ ਦਾ ਸੰਬੰਧ ਸ਼ਿਕਾਰ ਨਾਲ ਹੁੰਦਾ ਅਤੇ ਚਮੜੀ ਬਚਦੀ ਆ ਅਤੇ ਉਹਨੂੰ ਉਹ ਆਪਣੀਆਂ ਬਚੀਆਂ ਹੋਈਆਂ ਚੀਜ਼ਾਂ ਨਾਲ ਜੋੜ ਕੇ ਉਹਦੇ ਵਿੱਚੋਂ ਇੱਕ ਧੁਨ ਪੈਦਾ ਕਰਦੇ ਸੀ। ਮਨੁੱਖ ਪ੍ਰਕਿਰਤੀ ਦੀ ਜਿਸ ਵੀ ਸ਼ੈ ਨਾਲ ਸੰਪਰਕ 'ਚ ਆਉਂਦਾ ਅਤੇ ਉਹ ਤੋਂ ਹਰ ਤਰ੍ਹਾਂ ਪ੍ਰਭਾਵਿਤ ਹੁੰਦਾ ਅਤੇ ਨੈਚੁਰਲੀ ਮਨੁੱਖ ਇਹਨਾਂ ਧੁਨੀਆਂ ਤੋਂ ਪ੍ਰਭਾਵਿਤ ਹੋਇਆ ਹੋਊਗਾ। ਇਹੋ ਜਿਹੀਆਂ ਗੱਲਾਂ ਮੇਰੇ ਨਾਲੋਂ ਵਧੇਰੇ ਸਿਧਾਰਥ ਜੀ ਦੱਸਣਗੇ ਅਤੇ ਮੈਂ ਸਿਰਫ ਢੋਲ ਬਾਰੇ ਦੱਸਣਾ ਚਾਹੁੰਦਾ ਤਕਨੀਕੀ ਤੌਰ 'ਤੇ ਕਿ ਇਹ ਅੰਬ ਜਾਂ ਟਾਹਲੀ ਦੀ ਲੱਕੜ ਤੋਂ ਬਣਿਆ ਹੁੰਦਾ, ਉਹਦਾ ਜਿਹੜਾ ਵੱਡਾ ਖੋਲ ਹੁੰਦਾ ਉਹਨੂੰ ਅੰਦਰੋਂ ਸਾਫ਼ ਕਰਕੇ ਲਗਭਗ 35 ਸੈਂਟੀਮੀਟਰ ਦਾ ਉਹਦਾ ਘੇਰਾ ਹੁੰਦਾ ਅਤੇ ਉਹਦੇ ਦੋਵੇਂ ਪਾਸੇ ਜਿਹੜੀ ਬੱਕਰੇ ਦੀ ਖੱਲ ਹੁੰਦੀ ਆ। ਔਰ ਕਮਾਲ ਦੀ ਗੱਲ ਆ ਕਿ ਮਨੁੱਖ ਦੇ ਮਨੋਰੰਜਨ ਲਈ ਇੱਕ ਜਿਹੜੀ ਜਾਨਵਰ ਦੀ ਖੱਲ ਆ ਉਹ ਕੀ ਧੁਨੀ ਪੈਦਾ ਕਰਦੀ ਆ, ਕੀ ਰੌਚਕਤਾ ਪੈਦਾ ਕਰਦੀ ਆ। ਅਤੇ ਅਸੀਂ ਬਹੁਤਾ ਇਹਦੇ ਤਕਨੀਕੀ ਪੱਖ 'ਚ ਨਹੀਂ ਜਾਵਾਂਗੇ ਕਿ ਇਹਦੇ ਖੱਬੇ ਪਾਸੇ ਨੂੰ ਪੁੜਾ ਕਹਿੰਦੇ ਆ, ਸੱਜੇ ਨੂੰ ਪੱਤਰਾ ਕਹਿੰਦੇ ਆ, ਤਾਂ ਢੋਲ ਸਾਡੇ ਲਈ ਐਸੀ ਇੱਕ ਧੁਨ ਪੈਦਾ ਕਰਦਾ ਜਿਹਦੇ ਨਾਲ ਸਾਡੇ ਅੰਦਰ ਜੋਸ਼ ਪੈਦਾ ਹੁੰਦਾ ਅਤੇ ਢੋਲ ਦੇ ਨਾਲ ਇੱਕ ਢੋਲਕੀ ਆ ਜਿਹੜੀ ਉਸ ਤੋਂ ਥੋੜ੍ਹੀ ਕੋਮਲ ਹੁੰਦੀ ਆ ਅਤੇ ਜਿਹੜੀਆਂ ਜਿਹਨੂੰ ਅਸੀਂ ਔਰਤਾਂ ਦਾ ਸਾਜ਼ ਕਹਿੰਦੇ ਹਾਂ। ਅਤੇ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਸਾਂਝੇ ਕਰਦੇ ਰਹਾਂਗੇ ਅਤੇ ਮੈਂ ਫਿਰ ਸਰ ਨੂੰ ਕਹਿਣਾ ਕਿ ਹੁਣ ਸਿੱਧਾ ਤੁਹਾਡੇ ਸਾਹਮਣੇ ਢੋਲ ਦੀ ਪੇਸ਼ਕਾਰੀ ਅਤੇ ਵਿਸ਼ਾਲ। ਹੁਣ ਤੁਹਾਡੇ ਸਾਹਮਣੇ ਵਿਸ਼ਾਲ ਢੋਲ ਵਜਾਏਗਾ। ਹੈਲੋ ਹੈਲੋ ਅਤੇ ਢੋਲ ਤੁਸੀਂ ਜਿਹੜਾ ਕੁਛ ਆਪਣੇ ਤੋੜੇ ਸੁਣਾਓ। ਇਹ ਧਮਾਲ ਤਾਲ ਢੋਲ ਦੀ ਜਿਹੜੀ ਅਕਸਰ ਭੰਗੜੇ ਨਾਲ ਤੁਸੀਂ ਸਾਰੇ ਸੁਣਦੇ ਹੋ। ਸਾਡੇ ਪਿੰਡ ਰਾਏਕੋਟ ਦੇ ਕੋਲੇ ਬਹੁਤ ਸਾਰੀਆਂ ਰੋਹੀਆਂ ਸੀ ਅਤੇ ਰੋਹੀਆਂ ਦੇ ਵਿੱਚ
अक्सर मैं सुनता सी बहुत लंबी उदास धुन कदे कदे ते मैं उस वल तुरिया जांदा सी ते अगों साडे इक सीता सीगा बकरियां वाला वो आराम नाल बैठा एक लंबी वंजली बजा रहा हुंदा सी ते मैं जो तो टर्की गया वो मैं क्या ये तो बिल्कुल यार ये वही वंजली है उन्हों ने कहंदे उत्थे वो पर वो थोड़ी जी होर मोटी हुंदी है ते लंबी हुंदी है साडे वाली जिहड़ी वंजली है वो थोड़ी पतली ते उहदी आवाज भी थोड़ी पतली हुंदी है पर ये उन्नी उदास सी कि जिन्नी वो टर्की दे उस ब्लू मॉस्क दे विच बैठा एक बंदा बजा रहा सी ते मैनू उत्थों मेरा पिंड ते टर्की इक्को जिहा लग्गिया मैं कहा शायद ये उत्थों ही आई होनी है सुनाओ जरा वंजली ये वंजली जिहड़ी साडी थोड़ी छोटी है मैं छोटी जी गल करना कि जो इस तरह बजाई जाती है बंसरी कहते हैं पर यह पंजाब का लोक साज है जो वंजली है ये सीधा साज है जिहड़ा कि पंजाब च बहुत पुराने समय तो वजदा आ रहा है सो एक लोक धुन है जी कि मधाणी है वो तुहाडी सब दी नज़र लट्ठी दी चादर एक छोटी जी ये छोटी वंजली है जड़ी थोड़ी चंचल होंदी है तो एदे च थोड़े चंचल गीत भी होंदे है परंतु जड़े बोल ने जिस तरह मधाणियां हायो रबा तिया जमिया ते विछड़ जानिया ए जड़ा ए भी एक उदास धुन है असल च पर ए जड़ी छोटी वंजली है थोड़ी चंचल हो जाती है एक जड़ी वड्डी वंजली है ओह बहुत ही उदास धुन बजाती है जड़ी मेरे ख्याल तुहाडे कोल लंबी वाली है कि नहीं इत्थे नहीं है जी अच्छा ए शायद इन्हां नूं मिली नहीं किसे पास्यों ते अगली वारी ओह दस्सांगा पहाड़ी राग जो वंजली ते ज्यादा बजाया जाता है यो सी जी सो हुण लोक धुन एक बोलियां जो वंजली ते सी किद्दां बजाणे मैं ताड़ियां दा साथ चाहूंगा जी सारे हाँ जी ਸਾਡੇ ਸਾਜ ਹੁੰਦੇ ਨੇ ਇਹਨਾਂ ਦਾ ਲੈਂਡਸਕੇਪਸ ਦੇ ਨਾਲ ਵੀ ਬਹੁਤ ਵੱਡਾ ਸੰਬੰਧ ਹੁੰਦਾ ਜਿਸ ਤਰ੍ਹਾਂ ਹੁਣ ਸਾਡਾ ਅਲਗੋਜ਼ਾ ਹੈ ਅਲਗੋਜ਼ਾ ਇਸ ਤਰ੍ਹਾਂ ਵੱਜਦਾ ਜਿਵੇਂ ਤਿੱਤਲੀਆਂ ਚੱਲ ਰਹੀਆਂ ਹੋਣ ਤੁਸੀਂ ਦੇਖਿਆ ਹੋਣਾ ਤਿੱਤਲੀਆਂ ਕਿਵੇਂ ਫੁੱਲਾਂ ਦੇ ਉੱਤੇ ਚੱਲਦੀਆਂ ਉਸੇ ਤਰੀਕੇ ਨਾਲ ਅਲਗੋਜ਼ਾ ਵੱਜਦਾ ਫਿਰ ਅਲਗੋਜ਼ਾ ਸਾਡੇ ਜਦੋਂ ਗਰਮੀ ਹੋ ਜਾਂਦੀ ਹੈ ਬਹੁਤ ਤੁਸੀਂ ਦੇਖਿਆ ਹੋਣਾ ਕਿ ਲਹਿਰੀਆ ਪੈ ਰਿਹਾ ਹੁੰਦਾ ਦੂਰ ਅਤੇ ਅਸੀਂ ਉਹ ਲਹਿਰੀਆ ਲੈਂਡਸਕੇਪ ਦੇਖ ਰਹੇ ਹੁੰਦੇ ਹਾਂ ਅਤੇ ਅਲਗੋਜ਼ਾ ਉੱਥੇ ਬਹੁਤ ਸੋਹਣੇ ਤਰੀਕੇ ਨਾਲ ਦਿਖਦਾ ਸਾਨੂੰ ਅਤੇ ਉਸੇ ਤਰੀਕੇ ਤੋਂ ਉਸਦੀਆਂ ਉਹਦੀਆਂ ਧੁਨ ਬਣੀਆਂ ਨੇ ਸਾਰੀਆਂ ਇਸੇ ਤਰ੍ਹਾਂ ਕੋਈ ਸਾਜ ਜਿਸ ਤਰ੍ਹਾਂ ਹੁਣ ਇਹ ਵੰਜਲੀ ਸਾਡੀ ਹੈਗੀ ਹੈ ਇਹ ਚੰਚਲ ਵੰਜਲੀ ਹੈ ਜਿਹੜੀ ਦੂਸਰੀ ਵੰਜਲੀ ਹੁੰਦੀ ਹੈ ਉਹ ਹੈ ਨਹੀਂ ਸਾਡੇ ਕੋਲ ਇਸ ਵਕਤ ਉਹ ਸਟ੍ਰੇਟ ਲਾਈਨਸ ਹੋਰੀਜੈਂਟਲ ਲਾਈਨਸ ਬਣਾਉਂਦੀ ਹੈ ਤਾਂ ਉਹ ਇੱਕ ਮਿਊਜ਼ੀਕਲ ਲੈਂਗੁਏਜ ਦੇ ਵਿੱਚ ਅਸੀਂ ਹੁਣ ਜ਼ਿਆਦਾ ਡਿਟੇਲ 'ਚ ਨਹੀਂ ਪਵਾਂਗੇ ਅਤੇ ਹੁਣ ਅਗਲਾ ਜਿਹੜਾ ਹੈ ਬੁਗਤੂ ਬੁਗਤੂ ਇੱਕ ਐਸਾ ਸਾਜ ਹੈ ਜਰਾ ਵਜਾ ਕੇ ਦਿਖਾਓ ਖੋਲਦੇ ਥੋੜ੍ਹਾ ਮਾਈਕ संता का साज है जेड़ा के ईस्ट
सिंगर्स ने वह भी गाते हैं ये मोस्टली बॉल सिंगर्स की डिस्कवरी है ये जिहड़ा पंजाब च भी आया
बिकॉज़ ये साज ही ऐसे है कुछ ते हुण है सरंगी एदे बारे करमजीत कर दसंगे सरंगी तो पहला जदों बुगदू बज रहा सीगा तां इस दी तोने याद करा रही सीगी कि शायद बच्चा जो पहली धुन सीखता ज सुनता माँ के पेट च तो हर्ट बीट हुंदी आ माँ की तो वह हर्ट बीट की धुन साढ़े किमें लहू च रची हुई है तो किमें तुहानूं रोंगटे खड़े कर रही आ ये शायद बुगदू दस रहा सीगा तो किस तरह साढ़े मना चो धुना वसिया हुई ने असी अपनिया मावां चो जनैटिक्स तो किमें लैंदे आ तो इसे लई असी सारा कुछ ही हुंने अको वेले तो गुरजीत डॉक्टर कह रहा सीगा सर कह रहे सी पेंटर ते तुसी हुण उन्हां दी गायकी दा नज़ारा देख लिया ते नज़ारे इसलिए नहीं कि मैं उन्हां दे नाल खड़ा इसलिए कि वह सचमुच इदा दे आ ते नज़ारे तुसी जदों भी मिलोगे तो यह दो दिन च इस तो बाद गलबात भी नज़ारे देखोगे। मैं डॉक्टर इसलिए कहा सी कि सरदार साहब साडे मन दा इलाज करदे ने सो साडे तन दा इलाज कोई होर डॉक्टर करदे ने साडे मन दा इलाज करदे ने इसलिए साडे सारे लिए यह बहुत वड्डे डॉक्टर ने। लेट्स टॉक अबाउट साज ना वो बेटर रहूगा। हाँ जी हाँ जी चलिए तो सरंगी जिहड़ा साज आ साडा यह दोवां पासे वरत्या जांदा क्लासिकल संगीत दे विच भी वरत्या जांदा ते लोक संगीत च भी वरत्या जांदा। हुण यह एक विशेष किस्म की लक्कड़ तुसी सामने वेख रहे हो बारे बहुता क्योंकि टैक्नीकली अपनी कोई क्लासरूम लैक्चर नहीं आ ਤਾਂ ਇਹ ਇਹਦੇ ਵਿੱਚ ਵੱਖ ਵੱਖ ਜਿਹੜੇ ਕਲਾਸੀਕਲ ਦੇ ਵਿੱਚ ਨੇ ਉਹ ਜ਼ਿਆਦਾ ਤਾਰਾਂ ਵੀ ਲਾ ਦਿੰਦੇ ਨੇ ਆਮ ਤੌਰ 'ਤੇ ਚਾਰ ਤਾਰਾਂ ਨੇ ਅਤੇ ਕਿਹਾ ਜਾਂਦਾ ਕਿ ਇਹਦੀ ਬੋਤੇ ਦੀ ਜਿਹੜੀ ਖੱਲ ਆ ਉਹ ਹੁੰਦੀ ਆ ਅਤੇ ਗਜ ਜਿਹੜਾ ਫਿਰਦਾ ਜਦੋਂ ਤਾਰ ਦੇ ਉੱਤੇ ਤਾਂ ਇੱਕ ਐਸੀ ਧੁਨੀ ਪੈਦਾ ਕਰਦਾ ਕਿ ਤੁਹਾਡੇ ਅੰਦਰ ਤੱਕ ਤੁਸੀਂ ਧੁਰ ਅੰਦਰ ਹਲੂਣੇ ਜਾਂਦੇ ਹੋ ਜੋ ਕੁਦਰਤ ਦੀਆਂ ਧੁਨੀਆਂ ਨਾਲ ਤੁਸੀਂ ਸਮਾਂ ਸਮਾਂ ਜਿਹੜੇ ਵਾਸਤਾ ਹੁੰਦੇ ਰਹੇ ਹੋ ਅਤੇ ਸਰੰਗੀ ਤਾਂ ਹੁਣ ਪੇਸ਼ ਕਰੇਗਾ ਗੁਰਸ਼ਰਨ। सामने ढड बजाउन वास्ते जीती आप ही बजाऊगा ते नाल उहनां दे साथी ने रविंदर सिंह नाल बजाउणगे। ए ढड बारे ढड सारंगी बजा के नाल गाउंदे ने नाले कथा करदे ने।
ਤੇ ਉਹ ਕਥਾ ਇੰਨੀਆਂ ਸੋਹਣੀਆਂ ਹੁੰਦੀਆਂ ਸੀਗੀਆਂ ਕਿ ਉੱਥੋਂ ਬਾਬੇ ਨਾਨਕ ਦੀ ਕਥਾ ਤੋਂ ਲੈ ਕੇ ਗੁਰੂ ਗੋਬਿੰਦ ਦੀ ਕਥਾ, ਦਸਾਂ ਗੁਰੂਆਂ ਦੀ ਕਥਾ, ਫਿਰ ਵਿੱਚ ਹੋਰ ਰਾਜਾ ਹਰੀਸ਼ ਚੰਦਰ ਵੀ ਆ ਜਾਂਦਾ ਸੀ, ਫਿਰ ਕਦੇ ਕੋਈ ਹੋਰ ਕਥਾ ਸ਼ੁਰੂ ਹੋ ਜਾਂਦੀ ਸੀ, ਜਾਨੀ ਚੋਰ ਦੀ ਕਥਾ ਵੀ ਅਸੀਂ ਇੱਥੇ ਸੁਣੀ ਹੈ। ਤੇ ਇਹ ਸਾਜ ਜਿਹੜਾ ਮੇਨਲੀ ਕਥਾਕਾਰੀ ਵਾਸਤੇ ਹੈ, ਤੇ ਇਹਦੇ ਚ ਜਿਹੜੇ ਬਹੁਤ ਹੀ ਕਮਾਲ ਦੇ ਕਥਾਕਾਰ ਸਾਡੇ ਹੁਣ ਵੀ ਪੰਜਾਬ ਚ ਚੱਲੇ ਹੈਗੇ ਨੇ, ਤੇ ਇਟਸ ਸਟਿਲ ਲਿਵਿੰਗ ਔਰ ਬਹੁਤ ਹੀ ਵਧੀਆ ਟ੍ਰੈਡੀਸ਼ਨ ਹੈ ਸਟੋਰੀ ਟੈਲਿੰਗ ਦੀ। ਹਾਂਜੀ, ਤੁਸੀਂ ਵਾਰ ਸਾਰਿਆਂ ਨੇ ਸੁਣਿਆ, ਵਾਰ ਦੇ ਸਟੋਰੀ ਟੈਲਿੰਗ ਦੇ ਵਿੱਚ ਜਦੋਂ ਇੱਕ ਵਾਰ ਇੱਕ ਇੱਕ ਹੈਗੀ ਹੈ ਫਾਰਮ ਹੈ ਜਿਹਦੇ ਵਿੱਚ ਬਹਾਦਰੀ ਦੇ ਕਿੱਸੇ ਕੀਤੇ ਜਾਂਦੇ ਨੇ, ਅਤੇ ਉਹ ਜਿਹੜੇ ਬਹਾਦਰ ਲੋਕਾਂ ਨੇ ਜਿਨ੍ਹਾਂ ਨੇ ਜੰਗਾਂ ਦੇ ਵਿੱਚ ਆਪਣੀ ਬਹੁਤ ਹੀ ਵੱਡੀਆਂ ਕੁਰਬਾਨੀਆਂ ਕੀਤੀਆਂ ਅਤੇ ਇਸ ਸਮਾਜ ਦੇ ਵਿੱਚ ਬਹੁਤ ਸਾਰਾ ਜਿਨ੍ਹਾਂ ਨੇ ਯੋਗਦਾਨ ਪਾਇਆ, ਉਹਨਾਂ ਦੀ ਜਦੋਂ ਉਸਤਤੀ ਹੁੰਦੀ ਹੈ ਉਹਨੂੰ ਉਹ ਵਾਰਾਂ ਗਾਈਆਂ ਜਾਂਦੀਆਂ ਨੇ, ਅਤੇ ਇਹਦੇ ਵਾਸਤੇ ਇਸ ਤਰ੍ਹਾਂ ਹੁੰਦਾ ਹੈ, ਜਿਹੜਾ ਢੱਡ ਪਜਾਈ ਜਾਂਦੀ ਹੈ ਉਹਦੇ ਵਿੱਚ ਢੱਡ ਸਾਰੀ ਥੋੜ੍ਹਾ ਚਮਟਾ। ਜਿਵੇਂ ਪਹਿਲਾਂ ਗੱਲ ਚੱਲੀ ਸੀਗੀ ਕਿ ਸਾਡੀ ਜ਼ਿੰਦਗੀ 'ਚੋਂ ਆਏ ਨੇ, ਕਦੇ ਕਦੇ ਉਹ ਵੀ ਲੱਗਦਾ ਹੈਗਾ ਕਿ ਜਿਹੜੇ ਆ ਸਾਡੀ ਜੋ ਹੁਣੇ ਇਸ ਤੋਂ ਪਹਿਲਾਂ ਫਲਿਊਟ ਸੀ ਜਿਹਨੂੰ ਅਸੀਂ ਬੰਸਰੀ ਕਹਿੰਦੇ ਹਾਂ, ਕਿ ਉਹ ਸਾਡੀਆਂ ਮਾਵਾਂ ਜਦੋਂ ਚੁੱਲ੍ਹਿਆਂ 'ਚ ਫੂਕਾਂ ਮਾਰਦੀਆਂ ਸੀਆਂ ਫੂਕਣੀਆਂ ਰਾਹੀਂ, ਤਾਂ ਉਹਦੇ ਵਿੱਚ ਇੱਕ ਸੰਗੀਤ ਪੈਦਾ ਹੁੰਦਾ ਸੀ ਅਤੇ ਉਹਨਾਂ ਦੀ ਆਪਣੇ ਕਿਸਮ ਦੀ ਮੈਡੀਟੇਸ਼ਨ ਹੋ ਜਾਂਦੀ ਸੀ। ਅਤੇ ਇਸੇ ਤਰ੍ਹਾਂ ਚਿਮਟਾ ਤਾਂ ਸਾਡੀ ਜ਼ਿੰਦਗੀ ਦਾ ਹਾਲੇ ਤੱਕ ਹਿੱਸਾ, ਭਾਵੇਂ ਸਾਡੇ ਚੁੱਲ੍ਹੇ ਨਹੀਂ ਵੀ ਰਹੇ ਤਾਂ। ਤਾਂ ਇਹਦੇ ਨਾਲ ਨਾਲ ਸਿਧਾਰਥ ਸਰ ਨਾਲ ਗੱਲ ਹੋ ਰਹੀ ਸੀ ਚਿਮਟੇ ਦੀ ਇਨਵੈਂਸ਼ਨ ਬਾਰੇ, ਇੱਕ ਗੱਲ ਮੈਂ ਸਪਸ਼ਟ ਕਰ ਦਿਆਂ ਕਿ ਚਿਮਟੇ ਦੀ ਲੰਬਾਈ ਕਿੰਨੀ ਹੁੰਦੀ ਆ, ਕਿੰਨੇ ਛੱਲੇ ਹੁੰਦੇ ਆ, ਇਹ ਤਾਂ ਅੱਜ ਕੱਲ੍ਹ ਵਿਕੀਪੀਡੀਆ ਤੋਂ ਵੀ ਮਿਲ ਜਾਊਗਾ। ਅਤੇ ਗੱਲ ਸਾਨੂੰ ਉਹ ਕਰਨੀ ਚਾਹੀਦੀ ਆ ਜੋ ਸਾਡੀ ਆਪਣੀ ਆ, ਜਿਸ ਗੱਲ ਕਰਕੇ ਇਹਨਾਂ ਦੀ ਮਹੱਤਤਾ ਹਾਲੇ ਤੱਕ ਬਣੀ ਰਹੀ ਆ ਅਤੇ ਬਣੀ ਰਹੂਗੀ। ਤਾਂ ਚਿਮਟਾ ਸਰ ਦੱਸ ਰਹੇ ਸੀ ਕਿ ਚਿਮਟਾ ਜਿਹੜੇ ਸਾਡੇ ਨਾਥ ਜੋਗੀ ਹੁੰਦੇ ਸੀਗੇ, ਜਿਹੜੇ ਸਾਧੂ ਸੰਤ ਹੁੰਦੇ ਸੀ, ਧੂਣਾ ਬਾਲਦੇ ਹੁੰਦੇ ਸੀਗੇ, ਤਾਂ ਧੂਣੇ ਦੇ ਵਿੱਚੋਂ ਆਪਣੀਆਂ ਜੋ ਭਸਮਾਂ ਤਿਆਰ ਕਰਦੇ ਸੀ ਉਹ ਵੀ ਕੱਢਦੇ ਸੀ, ਅਤੇ ਕਦੇ ਕਦੇ ਮਸਤੀ 'ਚ ਆ ਕੇ ਉਸੇ ਚਿਮਟੇ ਨਾਲ ਉਹ ਫਿਰ ਨੱਚ ਗਾ ਵੀ ਲੈਂਦੇ ਸੀਗੇ। ਅਤੇ ਹੌਲੀ ਹੌਲੀ ਇਹ ਚਿਮਟਾ ਜ਼ਿੰਦਗੀ ਦਾ ਹਿੱਸਾ ਸੀਗਾ, ਉਹ ਚਾਹੇ ਨਾਥਾਂ ਜੋਗੀਆਂ ਦੀ ਜ਼ਿੰਦਗੀ ਦਾ ਹਿੱਸਾ ਸੀ, ਚਾਹੇ ਸਾਡੇ ਪਰਿਵਾਰ ਦੀ ਜ਼ਿੰਦਗੀ ਦਾ ਹਿੱਸਾ ਸੀਗਾ। ਜਿਹੜੀ ਇਹਦੀ ਬਣਤਰ ਹੈ, ਇਹਦੇ ਬਣਤਰ ਬਾਰੇ ਕੋਈ ਪੱਕਾ ਨਹੀਂ ਆ, ਇਹ 3 ਫੁੱਟ ਦਾ ਵੀ ਹੋ ਸਕਦਾ, ਇਸ ਤੋਂ ਜ਼ਿਆਦਾ ਵੀ ਹੋ ਸਕਦਾ, ਪੱਤੀਆਂ ਜ਼ਿਆਦਾ ਘੱਟ ਵੱਧ ਵੀ ਹੋ ਸਕਦੀਆਂ ਨੇ। ਔਰ ਕਮਾਲ ਦਾ ਸਾਜ ਆ ਕਿ ਇਸ ਮਾਲਵੇ ਦੇ ਵਿੱਚ ਹੁਣੇ ਹੁਣੇ ਸੰਤ ਅਤਰ ਸਿੰਘ ਜੀ ਦੀ ਗੱਲ ਹੋ ਰਹੀ ਸੀ, ਤਾਂ ਉਹ ਜਦੋਂ ਕੀਰਤਨ ਕਰਦੇ ਸੀ ਜਾਂ ਸਾਡੇ ਹੋਰ ਪ੍ਰਚਾਰਕ ਕੀਰਤਨ ਕਰਦੇ ਆ, ਅਤੇ ਸਾਡੀਆਂ ਪ੍ਰੋਫੈਸ਼ਨਲ ਸਟੇਜਾਂ ਤੋਂ ਲੈ ਕੇ ਸਾਡੀਆਂ ਧਾਰਮਿਕ ਸਟੇਜਾਂ ਦਾ ਸ਼ਿੰਗਾਰ ਆ, ਅਤੇ ਸਾਡਾ ਸਾਡੇ ਨਾਲ ਕਿੰਨਾ ਜੁੜਿਆ ਹੋਇਆ, ਅਤੇ ਇਹਦੀ ਪੇਸ਼ਕਾਰੀ ਗੁਰਜੀਤ ਖੁਦ ਕਰੇਗਾ। ਤੁਹਾਡੇ ਸਾਹਮਣੇ ਪੇਸ਼ ਹੈ ਚਿਮਟਾ।
ਪਾਣੀ ਪੀ ਰਿਹਾ ਨਾਲ ਖੜੇ ਕਿੰਨੀ ਐਨਰਜੀ ਹੈ ਦੇਖੋ ਤੁਸੀਂ ਇਹਨਾਂ ਚ ਕਮਾਲ ਕਰਦਾ ਥੈਂਕ ਯੂ ਵੈਰੀ ਮਚ ਜੀਤੀ ਹੁਣ ਹੈ ਜੀ ਖੰਜਰੀ ਤੇ ਖੰਜਰੀ ਬਾਰੇ ਤੁਸੀਂ ਦੱਸੋ ਥੋੜਾ ਜਿਹਾ ਕਿਹਾ ਜਾਂਦਾ ਕਿ ਜਿਹੜਾ ਵਿਕਾਸ ਆ ਉਹ ਸਰਲਤਾ ਤੋਂ ਗੁੰਝਲਤਾ ਵੱਲ ਹੁੰਦਾ ਤੇ ਅਸੀਂ ਵੀ ਇੱਕ ਬਿੰਦੂ ਤੋਂ ਫੈਲਦੇ ਫੈਲਦੇ ਇਸ ਆਕਾਰ 'ਚ ਆ ਜਾਂਦੇ ਹਾਂ ਅਤੇ ਇਸੇ ਤਰ੍ਹਾਂ ਜਿਹੜੇ ਛੈਣਿਆਂ ਦੇ ਚਿਮਟੇ ਦੀ ਜਿਹੜੀ ਫੋਮ ਆ ਅਸੀਂ ਬਹੁਤ ਤਰ੍ਹਾਂ ਇਨਵੈਂਟ ਕਰ ਰੱਖੀ ਆ ਜਿਹੜੀ ਬਾਅਦ 'ਚ ਸਾਡੇ ਡਰੰਮਾਂ 'ਚ ਆ ਚੁੱਕੀ ਆ ਅਤੇ ਉਸੇ ਦਾ ਇੱਕ ਹਿੱਸਾ ਖੰਜਰੀ ਆ ਜਿਹੜਾ ਇੱਕ ਉਸ ਸਰਕਲ ਦੇ ਵਿੱਚ ਇਹ ਸਰਕਲ ਆਮ ਤੌਰ 'ਤੇ ਜਿਹੜਾ ਮਾਡਰਨ ਟਰਡੀਸ਼ਨ 'ਚ ਇਹ ਪਲਾਸਟਿਕ ਦਾ ਆਉਣ ਲੱਗ ਗਿਆ ਅਤੇ ਕਈ ਜਿਹੜੀਆਂ ਧਾਤਾਂ ਨੇ ਉਹਦਾ ਹਿੱਸਾ ਹੋ ਸਕਦਾ ਇਹ ਉਸੇ ਲੜੀ ਦਾ ਉਸੇ ਪਰਿਵਾਰ ਦਾ ਹਿੱਸਾ ਗਾ ਜਿਹਦਾ ਪਹਿਲਾਂ ਤੁਸੀਂ ਚਿਮਟਾ ਸੀ ਇਸੇ ਲਈ ਨਾਲ ਦੀ ਨਾਲ ਚਿਮਟੇ ਤੋਂ ਬਾਅਦ ਹੁਣ ਖੰਜਰੀ ਦੀ ਪੇਸ਼ਕਾਰੀ ਸਭ ਤੋਂ ਵਧੀਆ ਸਾਡੇ ਕੋਲ ਇੱਕ ਤੂੰਬਾ ਵਜਾਉਣ ਵਾਲੇ ਮਾਸਟਰ ਬੈਠੇ ਨੇ ਸ਼੍ਰੀ ਹਰਿੰਦਰ ਪਤੰਗਾ ਜੀ ਉਹ ਸਪੈਸ਼ਲੀ ਆਏ ਨੇ ਸਾਡੀ ਰਿਕੁਐਸਟ 'ਤੇ ਇੱਥੇ ਉਹਨਾਂ ਨੇ ਸ਼੍ਰੀ ਜਮਲਾ ਜੱਟ ਜੀ ਦੇ ਨਾਲ ਰਹਿ ਕੇ ਸਿੱਖਿਆ ਪ੍ਰਾਪਤ ਕੀਤੀ ਹੈ ਅਤੇ ਜਮਲਾ ਜੱਟ ਸਾਡੇ ਬਿੰਜਲ ਵਾਲੇ ਪਿੰਡਾਂ ਵੱਲ ਦੇ ਸੀਗੇ ਅਤੇ ਉੱਥੋਂ ਸਾਡੇ ਕੋਲ 10 ਕਿਲੋਮੀਟਰ ਦੂਰ ਸਾਡਾ ਪਿੰਡ ਹੈ ਅਤੇ ਮੈਂ ਉਹਨਾਂ ਨੂੰ ਇੱਕ ਵਾਰੀ ਮਿਲਿਆ ਸੀ ਅਤੇ ਉਹਨਾਂ ਦਾ ਝੋਲਾ ਚੁੱਕ ਕੇ ਫਿਰ ਮੈਂ ਉਹਨਾਂ ਨੂੰ ਬੱਸ ਚੜ੍ਹਾ ਕੇ ਆਇਆ ਸੀ ਇੱਕ ਵਾਰੀ ਅਤੇ ਉਹਨਾਂ ਦੀ ਤੂੰਬੀ ਮੈਨੂੰ ਫੜਨ ਦਾ ਮੌਕਾ ਮਿਲਿਆ ਜਿਹੜੇ ਜਿਹਦੇ ਝੋਲੇ 'ਚ ਤੂੰਬੀ ਸੀ ਉਹਨਾਂ ਦੀ ਅਤੇ ਮੈਂ ਕਈ ਵਾਰੀ ਸੋਚਦਾ ਸੀਗਾ ਕਿ ਵੀ ਯਾਰ ਇਹ ਜਮਲੇ ਜੱਟ ਦੀ ਜਿਹੜੀ ਤੂੰਬੀ ਹੈ ਇਹਨੇ ਕਿੰਨੇ ਕਮਾਲ ਕੀਤੇ ਨੇ ਪੰਜਾਬ ਦੇ ਵਿੱਚ ਅਤੇ ਇਹਨੂੰ ਅੱਗੇ ਚਲਾਉਣ ਵਾਲਾ ਕੌਣ ਹੋਏਗਾ ਅਤੇ ਮੈਨੂੰ ਇੱਕ ਦਿਨ ਅਚਾਨਕ ਅਸੀਂ ਟੀ ਵੀ 'ਤੇ ਕੋਈ ਫੋਕ ਮਿਊਜ਼ਿਕ ਦੇ ਉੱਤੇ ਅਤੇ ਫੋਕ ਡਾਂਸਰਸ ਦੇ ਉੱਤੇ ਕੋਈ ਗੱਲਬਾਤ ਹੋ ਰਹੀ ਸੀ ਅਤੇ ਉੱਥੇ ਪਤੰਗਾ ਜੀ ਮਿਲ ਗਿਆ ਜਦੋਂ ਮੈਂ ਇਹਨਾਂ ਨੂੰ ਸੁਣਿਆ ਮੈਨੂੰ ਲੱਗਿਆ ਕਿ ਵੀ ਇਹ ਤਾਂ ਜਮਲੇ ਦੀ ਰੂਹ ਆ ਗਈ ਫਿਰ ਦੁਬਾਰਾ ਸਾਡੇ ਕੋਲ ਅਤੇ ਰੱਬ ਦਾ ਧੰਨਵਾਦ ਕਿ ਸਾਡੇ ਕੋਲ ਅੱਜ ਸਾਡੇ ਨਾਲ ਇਸ ਵਕਤ ਨੇ ਪਤੰਗਾ ਜੀ ਹਾਂਜੀ ਹੁਣ ਮੈਂ ਇਸ ਤਰ੍ਹਾਂ ਕਰਦਾ ਕਿ ਮੇਰਾ ਪੇਂਟਿੰਗ ਦਾ ਸੈਸ਼ਨ ਹੈ ਮੈਂ ਬੱਚਿਆਂ ਨੂੰ ਪੇਂਟਿੰਗ ਸਿਖਾਉਣੀ ਹੈ ਉੱਥੇ ਜਾ ਕੇ ਕੁਛ ਕਰਕੇ ਦਿਖਾਉਣੀ ਹੈ ਅਤੇ ਆਈ ਥਿੰਕ ਆਈ ਸ਼ੁੱਡ ਗੋ ਫਾਰ ਦੈਟ ਅਤੇ ਉਸ ਤੁਹਾਨੂੰ ਹੁਣ ਪਰਮਜੀਤ ਕੱਟੂ ਦੱਸੂਗਾ ਅਤੇ ਇਹ ਬੱਚੇ ਕੁਛ ਗਾ ਕੇ ਵੀ ਸੁਣਾਉਣਗੇ ਸਾਰੀ ਜੁਗਲਬੰਦੀ ਕਰਕੇ ਸੁਣਾਉਣਗੇ ਅਤੇ ਪਤੰਗਾ ਜੀ ਤੂੰਬੇ ਦੇ ਉੱਤੇ ਕੁਛ ਗਾ ਕੇ ਸੁਣਾਉਣਗੇ ਅਤੇ ਅਸੀਂ ਰਿਕੁਐਸਟ ਕਰਦੇ ਹਾਂ ਕਿ ਮੈਂ ਤਾਂ ਹੁਣ ਜਿਹੜਾ ਉੱਧਰ ਦੂਸਰੇ ਪਾਸੇ ਬੱਚਿਆਂ ਨੂੰ ਦੇਖ ਲਵਾਂ ਉਹ ਵੇਟ ਕਰ ਰਹੇ ਸਾਰੇ ਜਾਣੇ ਸੋ ਧੰਨਵਾਦ ਬਹੁਤ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਸਿਧਾਰਥ ਸਰ ਅਤੇ ਹੁਣ ਤੁਹਾਡੇ ਸਾਹਮਣੇ ਜਿਹੜਾ ਸਾਜ਼ ਵਜਾਇਆ ਜਾਣਾ ਉਹ ਅਲਗੋਜ਼ੇ ਇਹ ਉਸੇ ਬੰਸਰੀ ਦੀ ਉਸ ਪਰਿਵਾਰ 'ਚੋਂ ਹੀ ਅਲਗੋਜ਼ੇ ਨੇ ਇਹ ਇਸ ਵਿਕਾਸ ਦਾ ਇੱਕ ਅਗਲਾ ਤੁਸੀਂ ਪੜਾਅ ਮੰਨ ਸਕਦੇ ਹੋ ਔਰ ਕਮਾਲ ਦੀ ਗੱਲ ਇਹ ਆ ਕਿ ਜੇ ਤੁਸੀਂ ਕਦੇ ਇੰਟਰਨੈਟ 'ਤੇ ਜਾਓ ਤਾਂ ਮੈਨੂੰ ਲੱਗਦਾ ਕਿ ਸਾਜ਼ਾਂ ਦੇ ਵਿੱਚੋਂ ਇਹਨਾਂ ਦਾ ਜਿਹੜਾ ਸਭ ਤੋਂ ਮਾਂ ਸਾਜ਼ ਆ ਉਹ ਆਸਟ੍ਰੇਲੀਆ ਦੇ ਜਿਹੜੇ ਆਦਿਵਾਸੀ ਵਜਾਉਂਦੇ ਆ ਡਿਜਰੀਡੂ
तो एक ऐसा साज आ जिहड़ा एक पोरी हुंदी है लंमी उहदे विच कोई सुराख नहीं हुंदा ते सिद्धी जो उहदे विच धुन कढ़दे आ कुदरत दीआं हज़ारां लखां असीम धुनां कढ़दे आ ते जे इहनां साजां बारे तुसीं जिहड़े खास करके आवाज़ नाल साडे साह नाल संबंधित ने तां तुसीं डिजरी डू बारे जरूर वेखणा ते अलगोजे जिहड़े साडे कोले ने इह ਉਹ ਸਾਜ ਆ ਜਿਹੜਾ ਜ਼ਿਆਦਾ ਸਿੱਖਿਆ ਭਾਲਦਾ ਤੁਸੀਂ ਘੱਟ ਸਿੱਖਿਆ ਤੋਂ ਬਿਨਾਂ ਇਹਨੂੰ ਨਹੀਂ ਵਜਾ ਸਕਦੇ ਅਤੇ ਇਹਦੀਆਂ ਜਿਹੜੀਆਂ ਲਵਾਈਆਂ ਦੀ ਵਾਧ ਘਾਟ ਹੁੰਦੀ ਰਹਿੰਦੀ ਆਮ ਤੌਰ 'ਤੇ ਇਹ 14 ਇੰਚ ਦੀਆਂ ਦੋ ਜਿਹੜੀਆਂ ਬਾਂਸ ਦੀਆਂ ਪੋਰੀਆਂ ਹੁੰਦੀਆਂ ਨੇ ਅਤੇ ਉਹਦੇ ਵਿੱਚ 4 ਤੋਂ 6 ਤੱਕ ਦੇ ਜਿਹੜੇ ਸੁਰਾਖ ਹੁੰਦੇ ਨੇ ਅਤੇ ਕਮਾਲ ਦੀ ਗੱਲ ਆ ਜਦੋਂ ਕਦੇ ਕੋਈ ਰੋਹੀ ਬੀਆ ਬਾਂਸ 'ਚ ਕੋਈ ਆ ਜਿਹੜੀ ਬੈਠਾ ਹੋਊਗਾ ਅਤੇ ਬਾਂਸ ਦੀ ਪੋਰੀ ਵਿੱਚ ਦੀ ਹਵਾ ਲੰਘੀ ਹੋਊਗੀ ਤਾਂ ਉਹਦੇ ਮਨ 'ਚ ਇੱਕ ਧੁਨ ਉੱਠੀ ਹੋਊਗੀ ਅਤੇ ਸ਼ਾਇਦ ਉਦੋਂ ਹੀ ਅਲਗੋਜੇ ਬਣੇ ਹੋਣਗੇ ਅਤੇ ਪੇਸ਼ ਨੇ ਅਲਗੋਜੇ ਜਿਹੜਾ ਸਾਜ ਆ ਉਹ ਡਫ ਆ ਤਾਂ ਜਦੋਂ ਪਹਿਲਾਂ ਵੀ ਗੱਲ ਚੱਲ ਰਹੀ ਸੀ ਜਿਹੜੇ ਲੱਕੜ ਦੇ ਆਕਾਰ ਅਤੇ ਉਹਦੇ ਦੁਆਲੇ ਜਦੋਂ ਕਿਸੇ ਵੀ ਜਾਨਵਰ ਦਾ ਚਾਮੜਾ ਬੰਨਿਆ ਜਾਂਦਾ ਅਤੇ ਉਹ ਵੱਖ ਵੱਖ ਤਰ੍ਹਾਂ ਦੀਆਂ ਵੰਨਗੀਆਂ ਉਹਦੇ ਵਿੱਚੋਂ ਪੈਦਾ ਹੁੰਦੀਆਂ ਨੇ ਅਤੇ ਇੱਕ ਕਮਾਲ ਦੀ ਗੱਲ ਹਰ ਚੀਜ਼ ਬਾਰੇ ਹਰ ਤਰ੍ਹਾਂ ਦਾ ਸੁਸਾਇਟੀ ਦਾ ਰਿਸਪੋਂਸ ਹੁੰਦਾ ਅਤੇ ਇੱਕ ਗੱਲ ਸਾਹਮਣੇ ਆ ਰਹੀ ਸੀ ਕਿ ਤਬਲੇ ਦੀ ਇਨਵੈਂਸ਼ਨ ਕਿਵੇਂ ਹੋਈ ਹੋਊਗੀ ਜੋ ਇਸ ਕੈਟਾਗਰੀ ਦਾ ਕਹਿੰਦੇ ਕੋਈ ਢੋਲਕੀ ਵਾਦਕ ਘਰੇ ਬੋਰ ਕਰ ਰਿਹਾ ਹੋਣਾ ਅਤੇ ਪਤਨੀ ਨੇ ਵੇਲਣਾ ਮਾਰਿਆ ਹੋਣਾ ਅਤੇ ਸਾਹਮਣੇ ਢੋਲਕੀ ਕਰਤੀ ਅਤੇ ਦੋ ਹਿੱਸੇ ਹੋ ਗਏ ਅਤੇ ਧਰ ਕੇ ਵਜਾਉਣ ਲੱਗ ਗਿਆ ਤਾਂ ਇਸ ਤਰ੍ਹਾਂ ਦੀਆਂ ਇਨਵੈਂਸ਼ਨਾਂ ਪਿੱਛੇ ਸਾਡੀ ਸੁਸਾਇਟੀ ਦਾ ਹਰ ਤਰ੍ਹਾਂ ਹੁੰਦਾ ਪਰ ਇਹ ਸਾਡੀ ਜ਼ਿੰਦਗੀ ਨਾਲ ਕਿੰਨਾ ਜੁੜੀਆਂ ਨੇ ਰਿਸਪੋਂਸ ਹੀ ਇਸ ਨੂੰ ਦੱਸਦਾ ਅਤੇ ਇਹ ਡੱਫ ਆ ਜਿਹੜੀ ਇਹ ਵੀ ਇਸੇ ਕੈਟਾਗਰੀ ਦੀ ਆ ਜਿਹੜੀ ਲੱਕੜ ਦੇ ਆਕਾਰ ਦੇ ਉੱਤੇ ਇੱਕ ਚਾਮੜਾ ਬੰਨ ਕੇ ਵਜਾਈ ਜਾਂਦੀ ਆ ਇਹ ਸਾਰੀਆਂ ਦੇ ਆਕਾਰ ਅਤੇ ਇਹਨਾਂ ਦੇ ਚਾਮੜਿਆਂ ਦਾ ਆਕਾਰ ਆ ਜਿਹੜਾ ਉਹ ਇਹਨਾਂ ਦੀਆਂ ਧੁਨਾਂ ਨੂੰ ਵਖਰਿਆਉਂਦਾ ਜਿਵੇਂ ਅਸੀਂ ਸਾਰੇ ਇੱਕ ਦੂਜੇ ਤੋਂ ਵੱਖਰੇ ਹਾਂ ਹਾਂਜੀ ਇਹ ਇਹਨੂੰ ਅਸੀਂ ਟੈਕਨੀਕਲੀ ਡਾਰੀਆ ਵੀ ਕਹਿੰਦੇ ਹਾਂ ਇਸੇ ਵੰਨਗੀ ਦਾ ਅਗਲਾ ਸਾਜ ਜਿਹਦੇ ਬਾਰੇ ਮੈਂ ਪਹਿਲਾਂ ਸੰਖੇਪ 'ਚ ਦੱਸ ਦਿੱਤਾ ਸੀਗਾ ਕਿ ਸਾਡੇ
ਵਿੱਚ ਸਮਾਜ ਵਿੱਚ ਬਹੁਤ ਸਾਰੀਆਂ ਵੰਡਾਂ ਨੇ ਇੱਕ ਵੰਡ ਹੈ ਔਰਤ ਮਰਦ ਦੀ ਵੀ ਤੇ ਜਿੱਥੇ ਢੋਲ ਨੂੰ ਮਰਦਾਂ ਦਾ ਸਾਜ਼ ਕਿਹਾ ਜਾਂਦਾ ਉੱਥੇ ਢੋਲਕ ਨੂੰ ਔਰਤਾਂ ਦੀ ਜ਼ਿੰਦਗੀ ਨਾਲ ਉਹਨਾਂ ਦੀ ਕੋਮਲਤਾ ਸੂਖਮਤਾ ਨਾਲ ਜੋੜਿਆ ਜਾਂਦਾ ਤਾਂ ਇਸ ਦੇ ਬਾਅਦ ਜਿਹੜੀ ਪੇਸ਼ਕਾਰੀ ਹੋ ਰਹੀ ਆ ਉਹ ਢੋਲਕ 'ਤੇ ਜਿਹੜਾ ਸਾਡਾ ਇੱਕ ਕਲਾਕਾਰ ਛਿੱਬੂ ਆ ਉਹ ਢੋਲਕ ਦੀ ਕਲਾਕਾਰੀ ਪੇਸ਼ ਕਰੂਗਾ ਛਿੱਬੂ एक बहुत सोहना गीत है जी जो मेरिया मातावां मेरिया भैणा व्याह दे विच सवाणियां जो पिंडां चों गाउंदियां घोड़ी सो ढोलक दे नाल एक बार घोड़ी तेरी वे मल्ला सोंदी सोंदी वे सजदी काठियां दे नाल काठी डेढ़ ते हजार मैं पल्ले हारी वे मां दे सुरजना सुरजना वे मैं पल्ले हारी वे मां दे सुरजना अगली गल है जी हो विच तुसी बागां दे वी जायो चोट नगारियां ते लायो तीरन जीत दी व्या लायो मैं बल्ले हारी वे मां दे सुरजना हां सुरजना वे मैं बल्ले हारी वे मां दे सुरजना सुरजना वे मैं बल्ले हारी वे मां दे सुरजना थैंक यू जी बड़ी मेहरबानी इस तो बाद मैं बहुत ही सत्कार नाल साडे पतंगा जी जिन्हां बारे सिद्धार्थ सर कह के गए ने कि वह जमला जट की जो कंटीन्यूटी मन्ने जा सकते आ बाकी जो तो अपने तुहाडे सामने आ रहे हैं तो वह अपने साज की पेशकारी भी देणगे आवाज़ की पेशकारी भी देणगे तो मेरे ध्यान च सिर्फ एक गल आ रही सी कि जदों तुंबा एक तारा जा तुंबी दा साड़ी जिंदगी च रोल की हो सकता जा इहदा एक सिंबोलिज्म की हो सकता तो मैं लग्या कि यह मनुखी फॉर्म आ कि मनुख का ही आकार आ कमाल की गल आ कि जिवें असीं एक सीधे सीधे हुंदे आ ते एक साडा हैड आ उवें ही तुंबी दे उत्ते एक हैड हुंदा ते जिथों जिथों उहने तुणका देना ना साडा दिल अरगी जगा गई उस दे विच जे तुसीं उहदी फॉर्म जे तुहानूं ध्यान होवे कि तुंबी तो जिते तुणका दिता वो साढ़े फेफड़े ने जितों हवा निकलनी आ तो जिते आवाज़ आ जिते मैक रखा जाता वो साढ़े मूँह वांगू एक उपर की जगह और साड़िया सारिया तारा ने जिहड़ियां वो साढ़े जिवें मनुख की दिमाग दियां सारिया नाड़ा कहा जाता पैरां च हुंदियां ने पैरां नाल संबंधित हुंदियां ने तो इहदियां जिहड़ियां सारिया सुरां की कसण की प्रक्रिया वह भी सारी इहदियां जड़ां च पई आ तो मनुख ने किवें अपने आप नूं इक साज बना लिया तो फिर उहदे नाल गा लिया तो ये बारे जी होर तकनीकी जानकारी आ ते अपनी पेशकारी आ पतंगा जी खुद देंगे सब नूं प्यार भरी सत श्री अकाल ਜਿਹਦੀ ਹਿਸਟੋਰੀਕਲ ਬੈਕਗ੍ਰਾਉਂਡ ਦੇਖੀਏ ਨਾ ਤਾਂ ਕਿਤੇ ਮਹਾਨ ਰਿਸ਼ੀ ਭਰਤਰੀ ਦੇ ਲੋਕ ਨਾਟਕ ਚਲਾ ਜਾਂਦਾ ਹੈ ਦੁਨੀਆ ਦੇ ਸਭ ਤੋਂ ਪੁਰਾਣੀ ਸੰਗੀਤ ਦੀ ਕਿਤਾਬ 'ਚ ਜ਼ਿਕਰ ਆਉਂਦਾ ਹੈ ਇੱਕ ਤੰਤਰੀ ਵੀਣਾ ਕਰਕੇ ਤਾਂ ਮੈਨੂੰ ਲੱਗਦਾ ਹੈ ਸ਼ਾਇਦ ਉਹ ਇਸੇ ਵੀਣਾ ਦਾ ਹੀ ਨਾ ਸੁਧਰਿਆ ਜਾਂ ਅਪਭ੍ਰੰਸ਼ ਰੂਪ ਜਿਹੜਾ ਸਾਡੇ ਕੋਲ ਮਹਾਰਿਸ਼ੀ ਨਾਰਦ ਤੋਂ ਚੱਲਦਾ ਹੋਇਆ ਮਾਤਾ ਮੀਰਾ ਤੱਕ ਪਹੁੰਚਿਆ ਫਿਰ ਨਾਥਾਂ ਜੋਗੀਆਂ ਕੋਲੋਂ ਉਸਤਾਦ ਲਾਲ ਚੰਦ ਜਮਨਾ ਜੱਟ ਹੋਣਾ ਕੋਲ ਆਇਆ ਪਹਿਲਾਂ ਕਿਸੇ ਜੋਗੀ ਵਜਾਉਂਦੇ ਸਿਰਫ ਇੰਨਾ ਹੀ
एक स्वर दिता है, एक स्वर नाद का लिखा है क्या। इस स्वर नाद जो जुड़ना है, नाद ना जुड़ना है, तो जोगी शायद उससे नाद की भाल चले। तो डजन मेन पे बाकी सुर नहीं सन, उस्ताद यमले होना ने वह सारे सुर जगाइया, सत्ते सुर कोमल ते तीवर सारिया जाग। मैं इस बणतर बारे एक छोटी जी गल दसा, जो उस्ताद जी तुंबा आप बनाते सन, वह गायक भी सन ते तुंबा घाड़क भी सन, एदा सर्ग फ्रेंस लेके इस तो वह रेडियस कर लेंगे, जिन्ना एदा रेडियस है ना उहदे हिसाब नाल गिट्टी सेंटर से लाउंदे, फिर एदा रेडियस का लगभग 3.5 गुणा एम आप के इत्थे किली लाउणे, ते किली डायरेक्ट 90 डिग्री ते नहीं है, थोड़ी जी पिछे दूर 15 डिग्री पिछे। उहदा कारण है जिस तुसीं सीधी लाओगे ना ते तार बिल्कुल सीधी हो जाऊगी, ते साज दी थां ते रादर वे दी थां ते उह तुहानूं कोमल गंधार देवेगा, उह दिक्कत आउगी, ते इस करके थोड़ा पिछे दूर। फिर हुण हुंदा भी कोई तुंबा इदां वजांदे जोगियां नूं वेखाउणा, हुण कई इदां भी वजांदे, पर बेस्ट आवाज वेखणी कित्थों आउणी है। उह साहिब दसदे सी भी इत्थों तुसीं सा ऐ साग दा उपरला साग है, जिहड़ा उपरला पंचम किते इत्थे गए, इत्थे गुप्पा हूँ इतने जो तुम ठीक उंगला रखोगे ना यदि आवाज ठीक है। जो नाम साईं दा बोल कहिंदे सीगे सभ्याचार की गल करते, तो साढ़े को अज चिमटा है, मैं एक चिमटे की गल करनी है तुहाडे सामने। आ चिमटा पूरण
ਜੋਗੀ ਦਾ ਜੱਟ ਸੱਤ ਦਾ ਰਖਵਾਲਾ ਏ ਚਮਟਾ ਪੂਰਨ ਜੋਗੀ ਦਾ ਜੱਟ ਸੱਤ ਦਾ ਰਖਵਾਲਾ ਓ ਮਾਰਦੇ ਆ ਮੈਨਾਂ ਦੇ ਵਿੱਚੋਂ ਸੁੰਦਰਾ ਲਾਵਣ ਵਾਲਾ ਮਾਰਦੇ ਆ ਮੈਨਾਂ ਦੇ ਵਿੱਚੋਂ ਸੁੰਦਰਾ ਲਾਵਣ ਵਾਲਾ ਇਹੀ ਚਮਕਾ ਗੁਰੂ ਗੋਰਖ ਦੇ ਧੂਣੇ ਉੱਤੇ ਫੱਬੇ ਫੱਬੇ ਮੇਰੇ जी। पहला गल हो रही थी कि गुरजीत की आवाज इस वेले पंजाब दियां कुछ चोणवी आवाजा चो हेलो इस तो पहला गुरजीत ने तुहाडे सामने सिर्फ साजा की पेशकारी करी सी बाकी सैशनां दे जिहड़े साडे बुलारे ने गैसट ने वह भी पहुँच चुके ने तो एक वनगी के तौर पर एक रचना गुरजीत तुहाडे सामने नाल नाल फोक ऑर्केस्ट्रा सारा बजेगा ते गुरजीत एक रचना तुहाडे सामने पेश करेगा गुरजीत सो बड़ी मेहरबानी जी परमजीत कट्टू जी सो एक गीत पंजाब दा ओ लोक गीत जिहड़ा सारयां दे दिलां च वसिया होया ओ छल्ला जो चीची च वी पैंदा ओ छल्ला जो दिलां च वी वसदा ओ छल्ला जो मलाह बन के यात्रियां नूं पार लाउंदा ते विचाले डुब जांदा ओ छल्ले नूं आवाज मारदे आ सो छल्ला ते एक छोटी जी वनगी जुगनी दी तुहाडी नज़र करांगे हाँ जी पहले तो छलनो नो हो खेवे ओए पुत्र मिठड़े हो पुत्र मिठड़े मेवे ओए अल्लाह सबनु देवे वे गल सुन छलिया वे गल सुन छलिया हो कामा बे मावा ठंडिया छावा गल सुन छलिया वो छलिया बे गल सुन छलिया वो कामा बे मावा ठंडिया वो छावा बे मावा ठंडिया वो छावा बे मावा ठंडिया वो छावा बे मावा ठंडिया छावा Thank you.
मरचा दे मरा पी के मरसा दे मरा पी के मरसा दे सिरे तेरे हो चढ़सा सिरे तेरे चढ़सा दे गल सुन छलिया वे गल सुन छलिया कलिया वे गल सुन छलिया वे मेरी वे अगो मर्जी तेरी मेरी माता मैंने बैठी हुकामा वे उडकामा वे कि तो लब के लिया सिरनामा कामा वे उडकामा वे कि तो लब के लिया चिट्ठियां किदे सो मेरी माता मां भैणां ली सुन वाली गल है जी लास्ट है हो पीता भैया खो पीता कदे गैरां ने फट नहीं सीता पीता भैया खो पीता कदे फट नहीं सीता हो पीता भैया खो पीता बहुत शुक्रिया गुरजीत दा ते असी शुक्रगुजार हाँ सिविया साहब दे ते सोसाइटी दे जिन्होंने साडे इलाके च इन्ना चंगा एक उद्यम किया ते आस है कि आप रल मिल के इस नूं होर बुलंदियां ते लैके जावांगे ते इस दे नाल ही असी सारयां दा तुहाडा बहुत बहुत धन्नवाद करदे हां ते किसी भी गल ते लिखे मां दी जाच का शुक्रिया।